ਤਾਂ ਆਪਾਂ ਲਿਫਟ ਜਾਂ ਤਾਂ ਕਾਰ ਵਾਲੇ ਤੋਂ ਮੰਗਾਂਗੇ ਜਾਂ ਕਿਸੇ ਬੱਸ ਵਾਲੇ ਤੋਂ, ਕਿਉਂਕਿ ਟਰਾਲੀਆਂ ਤਾਂ ਵਾਧੂ ਨੇ, ਸੋ ਲੈਟਸ ਟਰਾਈ ਕਰਦੇ ਹਾਂ ਹੈ ਨਾ ਹਿਚਹਾਈਕਿੰਗ। वेलकम बैक टू अनदर ब्लॉग। अज फिर आप दिल्ली जा रहे हैं, अज कंफर्ट जोन तो बाहर होकर जा रहे हैं, कोई बैकअप व्हीकल नहीं, लिफ्ट ले लैके जाऊँगा। मैं पिछले 2 सालों तो नैशनल है ना इंडिया के ब्लॉगर देख रहे हैं जोड़े अबरॉड च मतलब बहुत घट्ट बजट से ना ट्रैवलिंग करते हैं, तो मेरे अंदर भी है ना एक जज्बा पैदा होंगे सी भी मैं भी ए लिफ्ट ले लैके ट्रैवलिंग करा कंफर्ट जोन चो बहर जाके। पर अज एक सबब बनया ना दिल्ली जा रहे हैं एक वीक वास्ते, सो हेट तो स्ट्रेंथ है ना, तो लाइना लिखिया सी कि हेटरा तू मैनू गालता कढ मैं तेरा धन्नवाद करके प्यार चुप नाल सार दूंगा, तू मेरे किरदार की बुलंदी देखी मैं तेरी नफरत की हिक पाड़ दूंगा, वक्त की खेड़ दुनिया बकाऊ जदों मेरा वक्त आया मित्रा तेरे उस्तादा की भी पाड़ दूंगा। चलते हैं आप रोड से, अपना भरा हरदीप असी दोनों जा रहे हैं हिचैकिंग करके, मैं मूणक आ गया तो 10 मिनटा च धुंद उड गई, देखते हैं। वैसे ट्रालियां वाधू जा रही ने तो एक्सपीरियंस करते हैं अज मे भी 11:30 हो गए ना 11:30 हो गए तो सू लिफ्ट मिल गई मूणक दिया ट्रालिया ने नेड़े दी है ना। जो मैं लास्ट टाइम गया तो बुलट से गया 2000 का तेल लग गया है ना, तो जे अबरॉड से ट्रैवलिंग करनी है तो सब तो ज्यादा खर्चे ट्रैवलिंग है ना ट्रांसपोर्ट के ही होंगे ने, तो देखते हैं एक्सपीरियंस करके फिर अगे होर कंटिन्यू करा वर्ल्ड वाइड या इंडिया घूमा उदो है ना। सो लिफ्ट मिल गई अगे होर देखते हैं खनौरी तो बाद अगे चेंज करके लंगर लाएंगे साढ़े, पर लिफ्ट क्योंकि एड्डी कोई टफ नहीं है क्योंकि सारा पंजाब ही दिल्ली में जा रहा था, इतने कोई बहुता वो नहीं सी भी लिफ्ट नहीं मिलेगी है ना, तो यह जस्ट एक्सपीरियंस है भी जी अंदर है ना एक हिचकाट जी सी है ना भी, क्योंकि पंजाब च जा इंडिया च लिफ्ट लेना शर्म जी वाली गल मनी जाती है ना, पर शर्म शर्म वाला कुछ नहीं, हेल्प लेनी चाहिए है तो बड़े खूबसूरत है दुनिया सारे लोग हेल्प करते हैं लंगर ला जा रहे हैं। देखो ट्रैकिंग है तेरे चेहरे ला ने झूठा सानू दसे दिल्ली ए वकाऊ इना ते आ मुआ उते शाम देंगे बाके नाट 11 पीछे ए बैरीकेड जे तेरी हिक्की उते दिल्ली ए नी चाड़ देंगे। आपा बस खनौरी पहुंचना है 30 किलोमीटर पहुंचने वाले ही हां ते ओ तो बाद चेंज करांगे है ना ट्रालियां च। आ भाई होर ने अपने मूणक तो गवंडी ने पूरा जोश है फुल बिल वापस करा के लोंगे आ नहर है कोले असी उतर गए खनौरी है ना मेन हाईवे दिल्ली नूं जांदा है, तो 2 बज गए तो असी होर लिफ्ट लवेंगे ट्रैक्टर तो बहुत लेट जाएंगे, तो देखते हैं ट्राई करके हिचहाइकिंग वाला है ना पहला एक्सपीरियंस। मैं चाह पी लीए नाल पकौड़े खा लीए फिर दिल्ली तक रुकना नहीं, पानी पुनी रात चो चक लाँगे एक अद्धी बॉटल, तो 2 बज गए शाम हो जूगी 5 बजे तक दिन छिप जाता, चाह पी रहे हैं बड़ा आनंद आ रहा है। तारे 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 नरे ता नहीं होता बना पावे जोर ला लो तुसी सारे। पकौड़े खा ले आपां ने है ना पिछे ट्रालियां ट्राली खड़ियां ने, तो आपां लिफ्ट जां तां कार वाले तो मंगांगे जां किसे बस वाले तो, क्योंकि ट्रालियां तां वाधू ने, तो लैट्स ट्राई करदे आ है ना हिचहाइकिंग। कैंटर आ रहा उधर है ना हाथी कहंदे ने जिहनूं पंजाब च। फेक मीडिया दे बार के भी पार दे आगे जेड़े चेहरे ला दे झूठा सानू दसे दिल्ली ए वकाऊ इना ते आ मुआ उते शाम दे आगे बाके नाट 11 पीछे ए बैरीकेड जे तेरी हिक्की उते दिल्ली ए नी चाड़ दे आगे। दिल्ली जाना है हां भाई आ जाओ आ जाओ होली यार आ भाई और तो लिफ्ट मिल गई हुन दिल्ली जा रहे ने कि तो सानू लिफ्ट मिल गई एक्चुअली भाई अपनी वीडियो देखते ने ताई रोक ली नहीं रोकते नहीं रोक लें नहीं भाई रोकते भी आप तो भाई भी चले ने अपने ब्रेट ब्रेट किशनगढ़ तो ने ब्रेटिया तो नहीं किशनगढ़ तो है ना, सो सानू दिल्ली की लिफ्ट मिल गई सीधी। पहला सी भाई ट्रालिया से चढ़ के आया वहाँ ट्रालिया का कल तक पहुँचनगी आप पंप से खड़ गए गड्डी से भाई होर ने पेट्रोल पवाना है ना, भाई होर ने लिफ्ट दिती है आसी आ दिखाई भाई धन्यवाद यार भाई होर ने सू चढ़ा लिया है ना
ਤੇ ਸਾਡੇ ਕੋਲੇ ਤਾਂ ਕੋਈ ਪਿੱਛੇ ਬੈਕਅਪ ਵਹੀਕਲ ਵੀ ਨਹੀਂ ਸੀ ਵੀ ਦਿਖਾ ਕੇ ਵੀ ਜੇ ਨਾਲ ਲਿਫਟ ਮਿਲਦੀ ਉਹ 'ਚ ਚੜ ਜਾਂਦੇ ਕੋਈ ਗੱਲ ਨਹੀਂ ਬਾਈ ਆਪਾਂ ਚੱਲੀ ਸਾਰੇ ਇੱਕ ਮੋਰ ਜੀ ਤਾਂ ਬਹੁਤ ਵਧੀਆ ਲੱਗਿਆ ਯਾਰ ਸਿਰਫ 4 ਕੁ ਮਿੰਟ ਹੀ ਖੜਿਆ ਹੋਣਾ ਨਾਲ ਦੀ ਨਾਲ ਬਾਈਆਂ ਨੇ ਗੱਡੀ ਰੋਕ ਲਈ ਹੈ ਨਾ ਕੋਈ ਬਹੁਤਾ ਸਟਰਗਲ ਨਹੀਂ ਕਰਨਾ ਪਿਆ ਤੇ ਚੱਲਦੇ ਹਾਂ ਹੁਣ ਅੱਗੇ ਦਿੱਲੀ ਨੂੰ ਹੁਣ ਬਹੁਤ ਟਰਾਲੀਆਂ ਜਾ ਰਹੀਆਂ ਨੇ ਅੱਜ 100-150 ਟਰਾਲੀ ਮਿਲ ਗਈ ਹੋਣੀ ਸਾਨੂੰ ਰਾਹ 'ਚ ਦਿੱਲੀ 150 ਕਿਲੋਮੀਟਰ ਪਈ ਹੈ ਹਰਿਆਣਾ ਵੀ ਸਾਡਾ ਭਾਈ ਆ ਨਾ ਸਾਰੇ ਅਤੇ ਜੀਓ ਦੇ ਸਿਮ ਦੇ ਟਾਵਰਾਂ ਦੇ ਜਿਹੜੀਆਂ ਤਾਰਾਂ ਦੂਰਾਂ ਪੰਜਾਬ 'ਚ ਬਹੁਤ ਪਿੰਡਾਂ 'ਚ ਪਾੜਤੀਆਂ ਅਤੇ ਸਾਡੇ ਪਿੰਡ ਦਾ ਖਰ ਟਾਵਰ ਹੈ ਹੀ ਨਹੀਂ ਕੋਈ ਨਹੀਂ ਪਾੜੀ ਪਰ ਮੈਂ 4-5 ਦਿਨ ਹੋ ਗਏ ਪੋਰਟ ਵਾਸਤੇ ਮੈਸੇਜ ਭੇਜਿਆ ਹਜੇ ਤੱਕ ਕੋੜੇ ਨਹੀਂ ਆਇਆ ਕੋੜੇ ਨਹੀਂ ਭੇਜ ਰਹੇ ਹੈ ਨਾ ਕਿਉਂਕਿ ਜਿਹੜਾ ਕੋਡ ਭੇਜਦਾ 1900 ਨੰਬਰ ਹੁੰਦਾ ਉਹ ਟਰਾਈ ਦੇ ਅੰਡਰ ਆਉਂਦਾ ਹੈ ਨਾ ਪਰ ਅੰਬਾਨੀ ਦਾ ਸਾਰਾ ਕੁਛ ਗੱਲ ਤਾਂ ਉਰੇ ਮੁੱਕਦੀ ਹੈ ਨਾ ਉਹਨਾਂ ਦੇ ਵੀ ਵਿਚਾਰਿਆਂ ਦੇ ਉਹ ਕਰਕੇ ਹੈ ਨਾ ਕੋੜੇ ਨਹੀਂ ਭੇਜ ਰਹੇ ਚਲੋ ਪੋਰਟ ਦਿੱਲੀ ਜਾ ਕੇ ਕਰਵਾਵਾਂਗੇ ਸਿੰਮਾਂ ਤਾਂ ਜੀਓ ਅੰਬਾਨੀ ਦਾ ਤਾਂ ਮੰਜੀ ਠੋਕਣੀ ਹੈ ਕਿਉਂ ਬਾਈ ਕਿਧਰੇ ਦੇਖ ਲਓ ਰਿਲਾਇੰਸ ਬਈ ਅੰਬਾਨੀ ਨੂੰ ਘਾਟਾ ਪੈ ਗਿਆ ਕਈ ਮਿਲੀਅਨ ਛਿਲੀਅਨ ਡਾਲਰਾਂ ਦਾ ਜਿਹੜਾ ਸ਼ੇਅਰ ਡਿੱਗੇ ਕਿਉਂਕਿ ਹਰ ਕਿਧਰੇ ਉਹਦੀ ਸਾਰੀ ਮਾਰਕੀਟ ਠੱਪ ਹੈ ਤਾਂ ਕਹਿੰਦੇ ਹੁੰਦੇ ਨੇ ਵੀ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹੈ ਤਾਂ ਜੀਓ ਦਾ ਦੁਸ਼ਮਣ ਏਅਰਟੈੱਲ ਆਈਡੀਆ ਕਈ ਉਹਨਾਂ ਦੀ ਮੰਜੀ ਠੋਕੀ ਸੀ ਇਹਨੇ ਫਰੀ ਕਰਕੇ ਹੁਣ ਉਹਨਾਂ ਨੇ ਅਗਲੇ ਨੇ ਫਰੀ ਕਰਤਾ ਤਾਂ ਹੁਣ ਆਪਾਂ ਨੇ ਸਿੰਮ ਲੈਣੀ ਹੈ ਆਈਡੀਏ ਦੀ ਜਾਂ ਏਅਰਟੈੱਲ ਦੀ ਹੈ ਨਾ ਕਿਉਂਕਿ ਜੇ ਪਹਿਲਾਂ ਤਾਂ ਪੋਰਟ ਕਰਾਉਣੀ ਹੈ ਪੋਰਟ ਵਾਲੀ ਸਿੰਮ ਚੱਲਦੀ ਹੈ 3-4 ਦਿਨਾਂ ਬਾਅਦ ਸੋ ਨਵੀਂ ਸਿੰਮ ਲੈਂਦੇ ਹਾਂ ਅੱਜ ਜਾ ਕੇ ਉੱਥੇ ਹੀ ਲਵਾਂਗੇ ਮੋਰਚੇ 'ਚ ਲਾਜੇ ਦੇ ਆ ਗਏ ਕਿਉਂਕਿ 4:15 ਤਾਂ ਟਰਾਲੀਆਂ ਦਿੱਲੀ ਨਹੀਂ ਪਹੁੰਚ ਸਕਦੀਆਂ 150 ਕਿਲੋਮੀਟਰ ਪਈ ਹੈ ਤਾਂ ਰਾਤ ਨੂੰ ਇੱਥੇ ਰੁਕਣਗੀਆਂ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਨੇ ਦਿੱਲੀ ਜਾਣਾ ਉਹ ਪਰਾਂ ਦੀਆਂ ਜਾਣਗੀਆਂ ਨਾ ਅਤੇ ਟੂਲ ਪਲਾਜੇ ਦੀਆਂ 4 ਲਾਈਨਾਂ ਬੰਦ ਨੇ ਆਪਾਂ ਤਾਂ ਦਿੱਲੀ ਜਾਣਾ ਬਹੁਤ ਵੱਡਾ ਜਾਮ ਹੋ ਰਿਹਾ ਯਾਰ ਉਰੇ ਬਹੁਤ ਵੱਡਾ ਜਾਮ ਲੱਗਿਆ ਟੋਲ ਪਲਾਜੇ ਤੇ ਹੈ ਨਾ ਅਤੇ ਐਂਬੂਲੈਂਸ ਆ ਰਹੀ ਸੀ ਉਹਦੇ ਵਾਸਤੇ ਰਾਹ ਖਾਲੀ ਕਰਾਇਆ ਦੇਖੋ ਕਿਹੜਾ ਪਿੰਡ ਹੈ ਬੇਬੇ ਲੰਗਰ ਬਣਾ ਨਜ਼ਾਰੇ ਸ੍ਰੀ ਅਕਾਲ ਬੇਬੇ ਇਹ ਸਾਡੀਆਂ ਬੀਬੀਆਂ ਨੇ ਜਿਹੜੇ ਸਾਡੇ ਏਰੀਏ ਦੀਆਂ ਨੇ ਲਹਿਰੇ ਕੋਲੋਂ ਹੈ ਨਾ ਕਨੇਡਾ ਪਿੰਡ ਬੇਬੇ ਅਤੇ ਸਾਡੀਆਂ ਬੀਬੀਆਂ ਚੱਲੀਆਂ ਨੇ ਉੱਥੇ ਦਿੱਲੀ ਹੈ ਨਾ ਸੰਘਰਸ਼ 'ਚ ਹਿੱਸਾ ਪਾਉਣ ਅਤੇ ਬੁੱਧੀ ਮੰਨਦਾ ਨੀ ਬੇਬੇ ਡਾਂਗਾਂ ਨਾਲ ਮਨਾਉਣਾ ਦੇਖੋ ਸਾਡੀਆਂ ਬੀਬੀਆਂ ਦੇ ਕਿੱਡੇ ਕਿੱਡੇ ਜਿਗਰੇ ਨੇ ਨਾ ਜਿਨ੍ਹਾਂ ਨੇ ਇੰਨੇ ਵੱਡੇ ਵੱਡੇ ਸੂਰਮੇ ਪੁੱਤ ਜੰਮੇ ਨੇ ਉੱਥੇ ਦਿੱਲੀ 'ਚ ਲੜ ਰਹੇ ਨੇ ਹਨਾ ਤੇ ਇੰਨੀ ਠੰਡ ਹੈ ਯਾਰ ਝੂਠਾ ਸਾਨੂੰ ਦੱਸੇ ਦਿੱਲੀਏ ਅਸਲ 'ਚ ਪਤਾ ਕੀ ਚੱਕਰ ਹੈ ਇਹ ਕਿਉਂਕਿ ਟਰਾਲੀਆਂ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ ਤਾਂ ਜਿਹੜੇ ਮਤਲਬ ਆਗੂ ਨੇ ਉਹ ਕਹਿੰਦੇ ਨੇ ਵੀ ਤੁਸੀਂ ਟਰਾਲੀਆਂ ਵਾਲੇ ਅੱਜ ਰੁਕ ਜਾਓ ਕਿਉਂਕਿ ਵੀ ਦਿੱਲੀ ਤਾਂ ਪਹੁੰਚਿਆ ਨਹੀਂ ਜਾਣਾ ਬਹੁਤ ਦੂਰ ਹੈ ਹਜੇ ਵੀ ਕੱਲ੍ਹ ਚੱਲਾਂਗੇ ਪਰ ਕਈ ਨਹੀਂ ਮੰਨਦੇ ਵਧੀਆ ਗੱਲ ਨਹੀਂ ਹੈ ਨਾ ਬਾਈ ਇਹ ਬਾਕੀ ਇਕੱਠੇ ਹੋ ਕੇ ਜਾਣਾ ਉਹਨਾਂ ਨੂੰ ਵੀ ਪਤਾ ਲੱਗੇ ਇੰਨੀਆਂ ਟਰਾਲੀਆਂ ਆ ਰਹੀਆਂ ਨੇ ਹੈ ਨਾ ਤਾਂ ਗੱਡੀਆਂ ਨੂੰ ਤਾਂ ਵੀ ਤੁਸੀਂ ਜਾਓ ਹੈ ਨਾ ਕਿਉਂਕਿ ਗੱਡੀ ਤਾਂ ਪਹੁੰਚੂਗੀ 2 ਘੰਟਿਆਂ 'ਚ ਪਹੁੰਚੂਗੀ ਤਾਂ ਟਰਾਲੀਆਂ ਨਹੀਂ ਪਹੁੰਚ ਸਕਦੀਆਂ ਤਾਂ ਪਰ ਕਈ ਮੰਨ ਨਹੀਂ ਰਹੇ ਆਪਦੀ ਸੋਚ ਹੁੰਦੀ ਹੈ ਹਨਾ ਪਰ ਯਾਰ ਏਕਤਾ ਜੀ ਬਲ ਹੈ ਹਨਾ ਕਹਿ ਰਹੇ ਨੇ ਤਾਂ ਕਰਕੇ ਜਾਮ ਲੱਗ ਰਿਹਾ ਸੀ ਪਰ ਇੱਕ ਵਧੀਆ ਗੱਲ ਹੈ ਨਾ ਐਂਬੂਲੈਂਸ ਆਈ ਅਤੇ ਮਿੰਟ 'ਚ ਲੰਘਾ ਤੀ ਉਹ ਹਨਾ ਪਰਾਂ ਕਰਕੇ ਗੱਡੀਆਂ ਤਾਂ ਜਿਹੜੇ ਲੋਕਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਮ ਲੋਕ ਕਿਉਂਕਿ ਸਾਰੇ ਆਮ ਲੋਕ ਹੀ ਨੇ ਯਾਰ ਹਨਾ ਜਿਹੜੇ ਇਹ ਪ੍ਰੋਟੈਸਟ ਕਰ ਰਹੇ ਨੇ ਆਪਦੇ ਹੱਕਾਂ ਵਾਸਤੇ ਸੋ ਆਮ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਹਨਾ ਪਰ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਨਾ ਜਾਂ ਤਾਂ ਐਮਰਜੈਂਸੀ ਰੋਡ ਬਣਾਉਣੇ ਸੀ ਉਹ ਜਿਹੜੀ ਐਂਬੂਲੈਂਸ ਆ ਰਹੀ ਸੀ ਹਨਾ ਉਹ 'ਚ ਸੀਰੀਅਸ ਪੇਸ਼ੈਂਟ ਸੀ ਹਨਾ ਬਹੁਤ ਚੀਜ਼ਾਂ ਨੇ ਦੇਖਣ ਨੂੰ ਆ ਜਾਓ ਕਿਹੜੇ ਨੇ ਆਪਣੇ ਭਰਾ ਨੇ ਸਾਰੇ ਕੀ ਹਾਲ ਹੈ ਬਾਈ ਹੋਰ ਕੀ ਹਾਲ ਹੈ ਬਾਈ ਕੀ ਹਾਲ ਹੈ ਬਾਈ ਆਪਣੇ ਭਾਈ ਬਰਨਾਲੇ ਜ਼ਿਲ੍ਹੇ ਵਾਲੇ ਇਹ ਬੱਸ ਦੇ ਐਂ ਪਿੱਛੇ ਪਿੱਛੇ ਦੇਖ ਰਹੇ ਸੀ ਵੀ ਹੱਥ ਮਾਰਦੀ ਹੈ ਦੱਸੋ ਆ ਗਿਆਨੀ ਜਾ ਕਿੱਧਰੇ ਗਿਆਨੀ ਜਾ ਫਿਰ ਇਹ ਕਮੈਂਟਾਂ 'ਚ ਕਹੂਗਾ ਬਾਈ ਤੈਨੂੰ ਉੱਥੇ ਦੇਖਿਆ ਸੀ ਮੈਂ ਰੋਹਤਕ ਕੋਲੇ ਤੂੰ ਹੀ ਸੀ ਹੈ ਸਾਰੇ ਕਿੱਧਰ ਹੈ ਬਾਈ ਆਪਣਾ ਲੰਗਰ ਦਿੱਲੀ ਕਿਹੜੀ ਸਾਈਡ ਹੈ ਟਿੱਕਰੀ ਬਾਰਡਰ ਟਿੱਕਰੀ ਬਾਰਡਰ ਦੇ ਵਿਚਾਲੇ ਜੀ
ਬਰਨਾਲੇ ਜ਼ਿਲ੍ਹੇ ਦਾ ਕਿਹੜਾ ਪਿੰਡ ਹੈ ਭਰਾਵਾ? ਪੱਖੋਗਲਾ ਬਈ। ਪੱਖੋ ਆ ਸਾਰਾ ਯੂਥ ਹੈ ਨਾ, ਬੜਾ ਬਦਨਾਮ ਕਰਿਆ ਗਿਆ ਵੀ ਐ ਪੰਜਾਬ, ਇਹ ਸਾਰਾ ਯੂਥ ਹੈ ਦੇਖੋ, ਕੋਈ ਨਜ਼ਰ ਆ ਰਿਹਾ ਬੁੜਾ ਬਾੜਾ ਸਾਰੇ ਜਵਾਨ ਨੇ। ਆ ਬਾਬਾ ਵੀ ਜਵਾਨ ਹੈ ਦੇਖੋ, ਕਾਲੀ ਪਈ ਹੈ ਦਾੜੀ। ਇਹ ਉਹੀ ਲੰਗਰ ਹੈ ਜਿੱਥੇ ਮੈਂ ਫਸਟ ਡੇ ਖੜਿਆ ਸੀ ਹੈ ਨਾ, ਜਦੋਂ 26 ਤਰੀਕ ਨੂੰ ਦਿੱਲੀ ਗਿਆ ਸੀ, ਤਾਂ ਇਹ ਆਪਣੇ ਹਰਿਆਣੇ ਵਾਲੇ ਭਰਾਵਾਂ ਦਾ ਲੰਗਰ ਅੱਜ ਵੀ ਲੱਗਿਆ ਹੋਇਆ। ਮੇ ਵੀ ਮਹੀਨਾ ਹੀ ਹੋ ਗਿਆ ਹੈ ਨਾ, 28-29 ਦਿਨ ਹੋ ਗਏ ਪ੍ਰੋਟੈਸਟ ਚੱਲਦੇ ਨੂੰ, ਅੱਜ ਵੀ ਲੰਗਰ ਲੱਗਿਆ ਹੈ ਉਰੇ ਹੈ ਨਾ। ਆਹ ਦੇਖੋ ਆਪਾਂ ਲੰਗਰ ਛਕਦੇ ਹਾਂ, 5 ਵੱਜ ਗਏ। ਕਿਉਂਕਿ ਜੇ ਇਹ ਚੈਕਿੰਗ ਨਾ ਕਰਦੇ ਨਾ ਭਾਈਆਂ ਨੇ ਮਿਲਣਾ ਸੀ ਹੈ ਨਾ, ਨਾ ਇਹਨਾਂ ਨੂੰ ਮੈਂ ਮਿਲਣਾ ਸੀ ਕਦੇ। ਪਤਾ ਨੀ ਲੱਗਿਆ ਬਾਈ ਕਦੋਂ ਸਫ਼ਰ ਆ ਗਿਆ। ਤੇ ਆਪਣੇ ਭਰਾ ਮਲੇਰਕੋਟਲੇ ਵਾਲੇ ਹੈ ਨਾ, ਸਾਰੇ ਭਰਾ ਹੀ ਨੇ ਆਪਣੇ ਜਿੰਨੇ ਵੀ ਖੜੇ ਨੇ। ਅੰਕਲ ਕਹਿੰਦਾ ਮੈਂ ਤੈਨੂੰ ਮਿਲਿਆ, ਪਰ ਅੰਕਲ ਦੱਸ ਨੀ ਰਿਹਾ ਕਿੱਥੇ ਮਿਲਿਆ ਹੈ ਨਾ। ਵਿਆਹ ਬੂਜ ਉਵੇਂ ਅੰਕਲ ਸਕੀਰੀ ਵਧਾਈ ਜਾਂਦਾ ਦੇਖ ਨਾਲੇ। ਆਪਾਂ ਲੰਗਰ ਛਕ ਲਿਆ ਹੁਣ ਦਿੱਲੀ, ਥੋੜ੍ਹੀ ਦੂਰ ਰਹਿ ਗਈ ਹੈ ਨਾ ਦਿੱਲੀ ਬਿੱਲੀ, ਅਤੇ ਬਾਈ ਹੋਰ ਮੇਰੇ ਨਾਲ ਬੜੀਆਂ ਕਲੋਲਾਂ ਕਰਦੇ ਆ ਰਹੇ ਨੇ ਹੈ ਨਾ। ਕਹਿੰਦੇ ਬਾਈ ਅਸੀਂ ਸੋਚਿਆ ਕਰਦੇ ਵੀ ਤੈਨੂੰ ਮਿਲਣ ਹੈ ਨਾ, ਤੇਰੀਆਂ ਵੀਡੀਓ ਦੇਖਿਆ ਕਰਦੇ। ਹਾਂ ਨਹੀਂ ਭਾਈ ਆਪਾਂ ਸਹੀ ਦੱਸੀ ਬਾਈ, ਆਪਾਂ ਫੈਨ ਆ ਤੁਹਾਡੇ ਵਧੀਆ। ਹਾਂ ਫੈਨ ਨਹੀਂ ਭਾਈਆਂ ਦੇ। ਹਾਂ ਬਾਈ ਭਾਈ ਲਾ ਲਾ ਅਤੇ ਪਰ ਆਪਾਂ ਮੈਂ ਅਤੇ ਬਾਈ ਆਪਾਂ ਬਹੁਤ ਵਾਰੀ ਸੋਚਿਆ ਸੀ ਵੀ ਕਦੇ ਜੇ ਬਾਈ ਮਿਲਿਆ ਨਾ, ਤੁਹਾਡੀ ਵੀਡੀਓ ਦੇਖਦੇ ਰਹਿੰਦੇ ਜਿਵੇਂ ਤੁਸੀਂ ਕਿਸੇ ਨੂੰ ਮਿਲਦੇ, ਚੱਲ ਆਪਾਂ ਕਦੇ ਬਾਈ ਨੂੰ ਮਿਲੀਏ, ਗੱਲਾਂ ਬਾਤਾਂ ਕਰੀਏ। ਪਰ ਉਮੀਦ ਹੈ ਨਹੀਂ ਸੀ ਵੀ ਬਾਈ ਕਦੇ ਐਂ ਮਿਲ ਜਾਗੇ, ਅਤੇ ਹਾਂ ਬਾਈ ਅੱਜ ਕੁਦਰਤੀ ਚੱਲ ਤੁਸੀਂ ਖੜੇ ਸੀ ਬਾਈ, ਹੱਥ ਦੇ ਤਾ ਕਲਾਕਾਰ ਜਿਵੇਂ ਦਾ ਅਸੀਂ ਸੋਚਦੇ ਸੀ, ਜਿਵੇਂ ਤੇਰੀ ਵੀਡੀਓ ਦੇਖ ਕੇ ਵੀ ਐਵੇਂ ਦਾ ਬੰਦਾ ਤੂੰ, ਉਵੇਂ ਦੀ ਆ ਬਾਈ, ਬਹੁਤ ਵਧੀਆ ਵਧੀਆ ਬਾਈ ਤੇਰਾ। ਅਤੇ ਸੱਚੀ ਯਾਰ ਬੜਾ ਲਾਈਕ, ਜਦੋਂ ਬੰਦਾ ਕਿਸੇ ਨੂੰ ਫਸਟ ਟਾਈਮ ਮਿਲਦਾ ਹੈ ਨਾ, ਤਾਂ ਗੱਲਾਂ ਬਹੁਤ ਹੁੰਦੀਆਂ ਨੇ ਹੈ ਨਾ, ਕਿਉਂਕਿ ਇੱਕ ਦੂਜੇ ਨੂੰ ਜਾਣਨ ਦੀ ਇੱਛਾ ਹੁੰਦੀ ਹੈ। ਤਾਂ ਬਾਈਆਂ ਨਾਲ ਉਰੇ ਤੱਕ ਹੈ ਨਾ ਅਸੀਂ ਰੋਹਤਕ ਪਹੁੰਚਣ ਵਾਲੇ ਹਾਂ, ਪਤਾ ਨਹੀਂ ਲੱਗਿਆ ਕਦੋਂ ਪਹੁੰਚ ਗਏ। ਆਪਾਂ ਪਹੁੰਚ ਗਏ ਸੀ ਦਿੱਲੀ 7 ਵਜੇ, ਉਦੋਂ ਬਾਅਦ ਡਿਨਰ ਡੁਨਰ ਕੀਤਾ ਹੈ ਨਾ, ਥੋੜ੍ਹੇ ਮੋਟੇ ਪੂਰਾ ਪਰਾ ਤੁਰੇ ਹੈ ਨਾ, ਕਿਉਂਕਿ ਗੱਡੀ 'ਚ ਬਹਿ ਬਹਿ ਕੇ ਅੱਕ ਗਏ ਸੀ। ਅਤੇ ਅੱਜ ਆਪਾਂ ਡਿਨਰ ਆਪਣੇ ਹਰਿਆਣੇ ਵਾਲੇ ਭਰਾਵਾਂ ਦੇ ਲੰਗਰ 'ਚ ਕੀਤਾ, ਅਤੇ ਰਾਤ ਦੇ ਹੁਣ ਵੱਜ ਗਏ 10, ਹੁਣ ਵੀ ਲੰਗਰ ਚੱਲ ਰਿਹਾ ਹਰਿਆਣੇ ਵਾਲੇ ਭਰਾਵਾਂ ਦਾ। ਕਿਵੇਂ ਰਿਹਾ ਤੇਰਾ ਐਕਸਪੀਰੀਅੰਸ? ਬਹੁਤ ਵਧੀਆ। ਕਿਵੇਂ ਲੱਗਿਆ ਤੂੰ ਫਸਟ ਟਾਈਮ ਆਇਆ ਨਾ? ਮੈਂ ਤਾਂ ਪਹਿਲਾਂ ਵੀ ਆਇਆ, ਕੀ ਲੱਗਿਆ ਤੈਨੂੰ ਦੇਖ ਕੇ ਲਾਈਕ ਇੱਦਾਂ? ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਪਤਾ ਨਹੀਂ ਵੀ ਕਿਵੇਂ ਦਾ ਹੋਊਗਾ, ਕਿਵੇਂ ਦੀ ਸਿਚੁਏਸ਼ਨ ਹੋਊਗੀ ਉੱਥੇ, ਮੈਂ ਡਰਦਾ ਸਾ ਵੀ ਕਿਵੇਂ ਹੋਊਗਾ, ਤਾਂ ਕਰਕੇ ਹੁਣ ਵਧੀਆ ਲੱਗ ਰਿਹਾ ਜਿਵੇਂ ਮਿਲ ਗਈ ਰੋਟੀ। ਪਹਿਲਾਂ ਐਂ ਸੀ ਵੀ ਰੋਟੀ ਵੀ ਨਹੀਂ ਮਿਲਣੀ, ਹੁਣ 10 ਵੱਜ ਗਏ। ਅਤੇ ਤੇਰਾ ਕੀ ਐਕਸਪੀਰੀਅੰਸ ਰਿਹਾ? ਮੇਰਾ ਤਾਂ ਘੈਂਟ ਹੀ ਹੈ ਦੇਖੋ, ਹੁਣ 10 ਵਜੇ ਤੱਕ ਲੰਗਰ ਚੱਲ ਰਿਹਾ ਹੈ ਨਾ, ਨਹੀਂ ਮੋਸਟਲੀ ਲੰਗਰ 5-6 ਵਜੇ ਤੱਕ ਬੰਦ ਹੋ ਜਾਂਦੇ ਨੇ, ਮਦਰ ਰਾਤ ਹੀ ਲੰਗਰ ਚੱਲਦੇ ਰਹਿੰਦੇ ਨੇ ਯਾਰ। ਜੇ ਇੱਕ ਲੰਗਰ ਬੰਦ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਅੱਗੇ ਜਾਓ, ਉੱਥੇ ਤੁਹਾਨੂੰ ਲੰਗਰ ਚੱਲਦਾ ਹੀ ਮਿਲੂਗਾ। ਇਹ ਨਾਈਟ ਲਾਈਫ ਹੈ ਫਾਰਮਰ ਪ੍ਰੋਟੈਸਟ ਦੀ, ਤਾਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ ਲਿਫਟ ਵਾਲਾ ਅਤੇ ਚੈਕਿੰਗ ਵਾਲਾ। ਤਾਂ ਜੇ ਵਧੀਆ ਲੱਗਿਆ ਲਾਈਕ ਕਰੀਓ, ਸ਼ੇਅਰ ਕਰੀਓ, ਜੇ ਨਵੇਂ ਹੋ ਸਬਸਕ੍ਰਾਈਬ ਕਰੀਓ।